ਮੈਂ ਸੁਭਾਸ਼ ਚੰਦਰ ਪਟਵਾਰੀ, ਤਹਿਸੀਲ ਪ੍ਰਧਾਨ, ਪ੍ਰੈਜੀਡੈਂਟ ਪਟਵਾਰ ਯੂਨੀਅਨ ਫਾਜ਼ਿਲਕਾ। ਅੱਜ ਸੁਤੰਤਰਤਾ ਦਿਵਸ, 72ਵੇਂ ਸੁਤੰਤਰਤਾ ਦਿਵਸ ਦੇ ਦਿਹਾੜੇ 'ਤੇ ਸਮੂਹ ਦੇਸ਼ ਵਾਸੀਆਂ ਨੂੰ ਅਤੇ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਅਤੇ ਕਾਮਨਾ ਕਰਦਾ ਵੀ ਸਾਡਾ ਦੇਸ਼, ਸਾਡਾ ਪੰਜਾਬ ਤਰੱਕੀ ਵੱਲ ਵਧੇ ਅਤੇ ਆਉਣ ਵਾਲੀ ਜਿਹੜੀ ਪੀੜ੍ਹੀ ਨੂੰ ਇਹ ਸੰਦੇਸ਼ ਹੈ ਵੀ ਨਸ਼ਿਆਂ ਤੋਂ ਬਚੋ। ਸਾਡੇ ਦੇਸ਼ ਦੀ ਜਿਹੜੀ ਹੈ ਹਾਲਤ ਜਾਂ ਜਿਹੜੀ ਬਾਹਰੀ ਤਾਕਤਾਂ ਨੇ ਉਹ ਸਾਨੂੰ ਬਹੁਤ ਮਤਲਬ ਸਾਡੇ ਦੇਸ਼ ਨੂੰ ਜਿਹੜਾ ਖਤਰਾ ਹੈ। ਇਸ ਲਈ ਮੇਰੇ ਵੱਲੋਂ ਸੰਦੇਸ਼ ਹੈ ਵੀ ਸਾਡੀ ਜਿਹੜੀ ਜਵਾਨੀ ਹੈ ਉਹ ਭਟਕੇ ਨਾ ਇਸ ਰਾਹ ਤੋਂ, ਉਹ ਨਸ਼ੇ ਤੋਂ ਮੁਕਤ ਹੋ ਕੇ ਅਤੇ ਆਪਣੇ ਦੇਸ਼ ਦੀ ਪ੍ਰਤੀ ਵਫ਼ਾਦਾਰੀ ਜਿਹੜੀ ਉਹ ਨਿਭਾਉਣ। ਸਾਰਿਆਂ ਨੂੰ ਫਿਰ ਦੁਬਾਰਾ ਲੱਖ ਲੱਖ ਵਧਾਈ ਦਿੰਦਾ। ਮੈਂ ਗੁਰਦੀਪ ਸਿੰਘ ਪਟਵਾਰੀ, ਤਹਿਸੀਲ ਫਾਜ਼ਿਲਕਾ ਦੀ ਰੈਵਨਿਊ ਪਟਵਾਰ ਯੂਨੀਅਨ ਦੇ ਜਨਰਲ ਸਕੱਤਰ। ਅੱਜ ਇਸ 15 ਅਗਸਤ ਦੇ ਆਜ਼ਾਦੀ ਦਿਹਾੜੇ 'ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਜੋ ਇਹ ਸਾਡਾ 72ਵਾਂ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ ਫਾਜ਼ਿਲਕਾ ਦੇ ਵਿੱਚ, ਔਰ ਅਸੀਂ ਇਸ ਨੂੰ ਹਰ ਸਾਲ ਵੱਧ ਚੜ੍ਹ ਕੇ ਮਨਾਉਂਦੇ ਹਾਂ। ਇਹ ਸਾਡਾ ਜਿਸ ਤਰ੍ਹਾਂ ਆਜ਼ਾਦੀ ਨੂੰ ਪ੍ਰਾਪਤ ਕਰਨ ਲਈ ਸਾਡੇ ਪੁਰਖਿਆਂ ਨੇ ਬਹੁਤ ਕੁਰਬਾਨੀਆਂ ਕੀਤੀਆਂ, ਬਹੁਤ ਨੇ ਸ਼ਹਾਦਤਾਂ ਦਿੱਤੀਆਂ। ਇਸੇ ਤਰ੍ਹਾਂ ਹੁਣ ਜਿਸ ਤਰ੍ਹਾਂ ਸਮਾਂ ਚੱਲ ਰਿਹਾ ਹੈ ਕਿ ਸਾਨੂੰ ਪੌਦੇ ਲਗਾ ਕੇ ਆਜ਼ਾਦੀ ਦਿਹਾੜਾ ਮਨਾਉਣਾ ਚਾਹੀਦਾ ਤਾਂ ਕਿ ਸਾਡੇ ਪੰਜਾਬ ਤੰਦਰੁਸਤ ਸਿਹਤ ਦੇ ਵਿੱਚ ਯੋਗਦਾਨ ਪਾ ਸਕੇ। ਹਰੇਕ ਇਨਸਾਨ ਨੂੰ ਇਸ ਆਜ਼ਾਦੀ ਦਿਹਾੜੇ 'ਤੇ ਇੱਕ ਇੱਕ ਪੌਦਾ ਤਾਂ ਜ਼ਰੂਰ ਲਾਉਣਾ ਚਾਹੀਦਾ। ਜੇ ਵੱਧ ਲਾ ਸਕੀਏ ਤਾਂ ਬਹੁਤ ਮਿਹਰਬਾਨੀ, ਔਰ ਮੈਂ ਫਿਰ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ। ਜੇ ਅਸੀਂ ਇਸ 72ਵੇਂ ਵਰ੍ਹੇਗੰਢ 'ਤੇ ਹਰੇਕ ਇਹ ਪ੍ਰਣ ਕਰੀਏ ਕਿ ਅਸੀਂ ਹਰੇਕ ਨੇ ਇਸ ਧਰਤੀ ਨੂੰ ਹਰਿਆ ਭਰਿਆ ਵੇਖਣਾ ਤਾਂ ਖੁਸ਼ਹਾਲੀ ਲਿਆਉਣੀ ਹੈ, ਤਾਂ ਅਸੀਂ ਮੇਰਾ ਤਾਂ ਇਹੋ ਹੀ ਸੰਦੇਸ਼ ਹੈ, ਵਧਾਈ ਸੰਦੇਸ਼ ਹੈ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਾ ਕੇ ਨੌਨ ਪੋਲਿਊਸ਼ਨ ਆਪਦਾ ਜਿਹੜਾ ਪੰਜਾਬ ਨੂੰ ਕਰੀਏ। ਸਾਰੇ ਜਿਹੜੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਤੰਦਰੁਸਤ ਰਹਿ ਕੇ ਇਹ ਜਿਹੜੇ ਆਜ਼ਾਦੀ ਦੇ ਸਾਡੇ ਵੱਡਿਆਂ ਨੇ ਜਿਹੜੀਆਂ ਕੁਰਬਾਨੀਆਂ ਕਰਕੇ ਆਜ਼ਾਦੀ ਲਈ ਉਹਦਾ ਅਸੀਂ ਆਨੰਦ ਮਾਣ ਸਕੀਏ। ਸਾਰੇ ਇਲਾਕਿਆਂ ਨੂੰ, ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ 72ਵੇਂ ਵਰ੍ਹੇਗੰਢ।